खालसा कॉलेज गवर्निंग कौंसल टैलीविज़न वेख रहे सारे ही स्रोतियां नूं प्यार भरी सत श्री अकाल। अज असी बैठे हाँ खालसा कॉलेज गर्ल्स सीनियर सैकेंडरी स्कूल विखे, जो कि साडा विरासती स्कूल आ। साडे नाल ने खालसा कॉलेज गर्ल्स सीनियर सैकेंडरी स्कूल के प्रिंसीपल। बहुत जी आया नूं धन्नवाद मैम, तुसीं सानूं समां दित्ता। साडे स्रोतियां नूं खालसा कॉलेज गर्ल्स सीनियर सैकेंडरी स्कूल के बारे विस्तार ना दसो जी, ये किदां कदों स्थापित होया ते किहड़े किहड़े पड़ावां चों निकलिया? ठीक है, सब तो पहले ये स्कूल जड़ा है 1930 दे विच ए स्कूल की शुरुआत की गई। उस टाइम तो प्राइमरी स्कूल के वजो शुरू किया गया और यदा इनिशिएटिव जड़ा है भाई जोत सिंह जी ने लिता। और 1941 दे विच फिर ये स्कूल मिडल स्कूल हो गया, अपग्रेड हो गया। 1960 दे विच ये स्कूल जड़ा हाई स्कूल के लेवल से पहुँच गया। 1960 तो बाद का जिहड़ा खालसा सीनियर सैकेंडरी गर्ल सीनियर सैकेंडरी स्कूल का दौर साडे स्रोतियां नूं दस्सिओ जी, किदां पड़ावां चों निकलिया? 1 December 1967 दे विच ए स्कूल जिहड़ा है दिल्ली ग्रांट दे अंडर आ गया सीगा, दिल्ली स्कीम दे अंडर। उदों ए स्कूल अपग्रेड होया, ए स्कूल ग्रांट इन एड होया, जिहदे विच 95% सैलरी दी ग्रांट जिहड़ी हैगी है वो गवर्नमेंट पे करती सी, तो 5% जी ग्रांट हैगी सी वो मैनेजमेंट ने पे करनी सी। एंड उस तो बाद जो स्कूल हैगा वह 1 April 1968 दे स्कूल जड़ा है खालसा कॉलेज मैनेजिंग कमेटी के अंडर चला गया। और उस तो बाद एक मैनेजिंग कमेटी ही स्कूल नू रन कर रही है। जड़ा पहला मैनेजमेंट सी जिदे विच प्रधान जी जड़े सिगे वो खालसा कॉलेज मेन दे प्रिंसिपल साहब के नाल 5 प्रोफेसर साहबान सिगे, वो चीज़ ख़त्म हो गई ते स्कूल जड़ा वो ग्रांटेड नेट स्कूल हो गया। स्कूल नू ग्रांट्स आनिया शुरू हो गई। जिहड़ा प्रोफेसर साहब चला रहे सिगे, कुछ डोनेशन कर रहे सिगे, उदे तो थोड़ा हट के हो गया। हट के हाँ जी, स्कूल नू असी कहांगे कि स्कूल एक चैनलाइज हो गया जिदे विच स्टाफ परमानेंट हो गया। मैनेजमेंट ने सारा रिस्पोंसिबिलिटी ले ली थी इंफ्रास्ट्रक्चर दी, सारी बेसिक चीज़ा प्रोवाइड करन दी, और सैलरी दी रिस्पोंसिबिलिटी जड़ी हैगी और गवर्नमेंट दी होगी, जिदे विच 95% ग्रांट आंदी सीगी पर 5% दा शेयर फिर मैनेजमेंट वालों ही दिता जांदा सी। अजोके समय दे विच स्कूल अज दे दौर दे विच किन्ने विद्यार्थी इत्थों तलीम लै रहे ने ते किन्ने लै के जिहड़े वख-वख जगह ते इत्थों दे एल्यूमनी पढ़े बच्चे किन्ने सैटल हो चुके ने? प्रेजेंटली साढ़े को 1340 गर्ल्स जड़िया ने वो साढ़े को स्कूल विच पढ़ रही ने अलग अलग स्ट्रीम दे विच, क्योंकि जिवें तुसी जानते हो स्कूल जड़ा सीनियर सैकेंडरी हो चुका होया। साढ़े को सारिया ही स्ट्रीम्स हैगिया ने, साइंस हैगा, कॉमर्स हैगा, ह्यूमैनिटीज़ ग्रुप हैगा, और इन्हां दे नाल एसोसीएटेड वख वख जदों वो प्लस टू स्टैंडर्ड करके जांदियां ने इत्थों कॉलेजेस विच एडमिशन लैंदियां ने, पर बेस जड़ा हैगा वो स्कूल वालों ही प्रिपेयर किया जाता है। मेजरली जिहड़ा साडा स्कूल हैगा जिथे साइंस दे विच बच्चे ने नीट दा पेपर क्लीयर करते हैं, जबकि हाले सानू इनू शुरू किए सिर्फ 2014 विच असी एक ग्रुप स्टार्ट किया सीगा। हर साल साडा सक्सेस रेट हैगा BDS दे विच बच्चे जिहड़े ने उह सिलेक्ट होए ने। उस तो इलावा पैरामेडिकल कोर्सेज दे विच नर्सिंग विच बहुत सारे बच्चे जाते हैं, साडे फार्मेसी दे विच बहुत सारे बच्चे जाते हैं, कॉमर्स दे विच भी साढ़े बहुत सारे बच्चे जड़े ने वो हायर डिग्रीज लैके कॉलेज प्रोफेसर लगे हुए ने। म्यूजिक दे क्षेत्र दे विच ये स्कूल बहुत मल्ला मारदा, म्यूजिक दे विच बहुत ज़्यादा साढ़े बच्चों दी प्राप्ति ने। वॉइस ऑफ पंजाब दे विच जड़े बच्चे ने उन्हां दी सिलेक्शंस, हाँ जी उन्हां दी सिलेक्शंस हुई ने। हरमनप्रीत कौर हैगी है, उन्हें वॉइस ऑफ पंजाब विन किया सीगा विद 4th और 5th रैंक। उस तो बाद खालसा कॉलेज के प्रोफेसर हरलीन कौर ने उन्होंने स्कूलिंग इतों ही हैगी है, और उन्होंने भी वॉइस ऑफ पंजाब दे विच जड़ा हैगा पार्टिसिपेट किया सीगा, वो भी तीजे स्थान पर रहे ने। शब्द गायन दे विच साडे स्कूल दी जड़ी हैगी है बहुत ज़्यादा प्राप्तियां होंदियां, असी बच्चों नू शब्द गायन दे नाल धर्म दे नाल जोड़दे हां। हमेशा ही जिस प्लेटफॉर्म पर भी साडे बच्चे शब्द गायन लई जांदे ने वो हमेशा जीत के आंदे ने। मंजी साहब गुरु रामदास जी गुरपुरब कमेटी, गुरु रामदास जी गुरपुरब के नाल संबंधित जड़े कॉम्पीटिशन्स कराते हैं, तकरीबन ही साढ़े स्कूल दियाँ विद्यार्थियां जड़ियां ने उत्थों मुकाबले च लैके पहला स्थान लैके आंदी। एकेडेमिक बारे दस्या, इतों के को करिकुलर एक्टिविटीज़ बारे दस्या, म्यूजिक बारे दस्या,
ਇਹ ਸਾਰੇ ਨਤੀਜੇ ਆਉਣ ਦੇ ਪਿੱਛੇ ਤੁਹਾਡਾ ਜਿਹੜਾ ਗਿਆਨਵਾਨ ਪਾਰਕੂ ਅੱਖ ਸਟਾਫ ਦਾ ਮਿਹਨਤ, ਤੁਹਾਡੀ ਮਿਹਨਤ ਜਾਂ ਮੈਨੇਜਮੈਂਟ ਦੀ ਸੁਚੱਜੀ ਅਗਵਾਈ ਚੱਲ ਰਹੀ ਹੈ? ਦੇਖੋ ਜੀ, ਮੈਨੇਜਮੈਂਟ ਦੀ ਤਾਂ ਸੁਚੱਜੀ ਅਗਵਾਈ ਹੁੰਦੀ, ਉਹ ਸਾਨੂੰ ਮੋਟੀਵੇਟ ਕਰਦੇ ਰਹਿੰਦੇ ਨੇ ਟਾਈਮ ਟੂ ਟਾਈਮ, ਜਿਹਦੇ ਨਾਲ ਅਸੀਂ ਅੱਗੋਂ ਆਪਣੇ ਸਟਾਫ ਨੂੰ ਮੋਟੀਵੇਟ ਕਰਦੇ ਹਾਂ। ਸਕੂਲ ਕਦੇ ਵੀ ਸਿੰਗਲ ਮੈਨ ਸ਼ੋਅ ਨਹੀਂ ਹੁੰਦਾ, ਸਕੂਲ ਹਮੇਸ਼ਾ ਹੀ ਟੀਮ ਵਰਕ ਹੁੰਦਾ ਹੈ। ਇਹਦਾ ਸਾਰਾ ਕ੍ਰੈਡਿਟ ਜਿੱਥੇ ਮੈਨੇਜਮੈਂਟ ਨੂੰ ਜਾਂਦਾ, ਉੱਥੇ ਸਟਾਫ, ਬੱਚੇ ਅਤੇ ਬੱਚਿਆਂ ਦੇ ਪੇਰੈਂਟਸ ਨੂੰ ਵੀ ਜਾਂਦਾ। ਅਸੀਂ ਰਲ ਮਿਲ ਕੇ ਹਰ ਪੱਧਰ 'ਤੇ ਆਪਣਾ ਕੰਮ ਕਰਦੇ ਹਾਂ ਔਰ ਇਹ ਕੋਸ਼ਿਸ਼ ਕਰਦੇ ਹਾਂ ਕਿ ਸਾਡੀ ਕਲੈਕਟਿਵ ਐਫਰਟ ਜਿਹੜੀ ਹੈਗੀ ਹੈ ਉਹ ਬੱਚਿਆਂ ਨੂੰ ਇੱਕ ਮੁਕਾਮ ਤੱਕ ਪਹੁੰਚਾਏ। ਜਿੱਦਾਂ ਅੱਜ ਦੇ ਦੌਰ ਦੇ ਵਿੱਚ ਕੋਵਿਡ-19 ਦਾ ਚੱਲ ਰਿਹਾ ਔਰ ਸਕੂਲ ਤਕਰੀਬਨ ਬੱਚੇ ਜਿਹੜੇ ਆ ਉਹ ਘਰਾਂ ਦੇ ਵਿੱਚ ਬੈਠੇ ਆ, ਤੁਸੀਂ ਕਿੱਦਾਂ ਉਹਨਾਂ ਨੂੰ ਔਨਲਾਈਨ ਤਾਲੀਮ ਜਿਹੜੀ ਆ ਉਹ ਭੇਜ ਰਹੇ ਹੋ, ਕਿੱਦਾਂ ਦੇ ਰਹੇ ਹੋ? ਜਦੋਂ ਕੋਵਿਡ-19 ਦਾ ਲੋਕਡਾਊਨ ਸ਼ੁਰੂ ਹੋਇਆ ਸੀਗਾ, ਉਸ ਟਾਈਮ ਤੋਂ ਹੀ ਅਸੀਂ ਇਹ ਆਪਣੇ ਸਟਾਫ ਨੂੰ ਪ੍ਰਿਪੇਅਰ ਕੀਤਾ ਸੀਗਾ ਕਿ ਉਹਨਾਂ ਨੇ ਹੁਣ ਜਦ ਤੱਕ ਸਕੂਲ ਨਹੀਂ ਲੱਗਦੇ, ਐਜੂਕੇਸ਼ਨ ਨੂੰ ਔਨਲਾਈਨ ਹੀ ਇੰਪਾਰਟ ਕਰਨਾ ਸਟੂਡੈਂਟਸ ਨੂੰ, ਔਰ ਸਟੂਡੈਂਟਸ ਨੂੰ ਵੀ ਮੋਟੀਵੇਟ ਕੀਤਾ ਕਿ ਉਹ ਸਾਡੇ ਨਾਲ ਜੁੜੇ ਰਹਿਣ। ਇਨੀਸ਼ੀਅਲੀ ਅਸੀਂ ਇਹਨੂੰ ਵਟਸਐਪ ਦੇ ਗਰੁੱਪਸ ਦੇ ਵਿੱਚ ਸ਼ੁਰੂ ਕੀਤਾ ਸੀਗਾ, ਸਾਰੇ ਗਰੁੱਪਸ ਬਣਾ ਕੇ ਟੀਚਰਸ ਜਿਹੜੇ ਨੇ ਸੈਲਫ ਪ੍ਰਿਪੇਅਰਡ ਵੀਡੀਓਜ਼ ਐਂਡ ਆਡੀਓਜ਼ ਦੇ ਨਾਲ ਬੱਚਿਆਂ ਨੂੰ ਤਾਲੀਮ ਦੇ ਰਹੇ ਸੀਗੇ, ਉਹਨਾਂ ਦੇ ਡਾਊਟ ਸੈਸ਼ਨਸ ਵੀ ਲੈ ਰਹੇ ਸੀਗੇ। ਬਟ ਹੁਣ ਅਸੀਂ ਇਹਨੂੰ ਭਿੰਨ ਭਿੰਨ ਜਿਹੜੀਆਂ ਐਪਸ ਨੇ, ਜ਼ੂਮ ਹੈ, ਗੂਗਲ ਮੀਟ ਹੈ, ਉਹਦੇ 'ਤੇ ਲੈ ਗਿਆ, ਲਾਈਵ ਸੈਸ਼ਨ ਸ਼ੁਰੂ ਕਰ ਦਿੱਤੇ ਨੇ, ਇੱਕ ਵਰਚੁਅਲ ਸਕੂਲ ਕ੍ਰੀਏਟ ਕਰ ਲਿੱਤਾ ਹੈ ਜਿਹਦੇ ਵਿੱਚ ਨਾ ਸਿਰਫ ਐਕੇਡੈਮਿਕ ਪਾਰਟ ਚੱਲ ਰਿਹਾ, ਸਾਡਾ ਮਿਊਜ਼ਿਕ ਦਾ ਵੀ ਪਾਰਟ ਜਿਹੜਾ ਹੈ ਅਸੀਂ ਉਹਨੂੰ ਔਨਲਾਈਨ ਕਲਾਸਿਸ ਦੇ ਰਹੇ ਹਾਂ, ਔਰ ਫਿਜ਼ੀਕਲ ਐਜੂਕੇਸ਼ਨ ਦੇ ਵਿੱਚ ਸਾਨੂੰ ਡੇਲੀ ਐਕਸਰਸਾਈਜ਼ ਲਈ ਪ੍ਰਮੋਟ ਕਰ ਰਹੇ ਹਾਂ ਕਿਉਂਕਿ ਇਸ ਟਾਈਮ 'ਤੇ ਮੈਂਟਲੀ, ਇਮੋਸ਼ਨਲੀ ਐਂਡ ਫਿਜ਼ੀਕਲੀ ਤਿੰਨੋਂ ਹੈਲਥ ਜਿਹੜੀਆਂ ਨੇ ਉਹ ਬਹੁਤ ਇੰਪੋਰਟੈਂਟ ਹੈਗੀਆਂ। ਤੁਸੀਂ ਮੈਨੂੰ ਦੱਸਿਓ ਕਿ ਜਿੱਦਾਂ ਸਾਡੇ ਸਰੋਤੇ ਜਾਣਨਾ ਚਾਹੁੰਦੇ ਆ ਕਿ ਇਹ ਕੈਂਪਸ ਬਹੁਤ ਹੀ ਵਧੀਆ ਵਾ, ਖਾਲਸਾ ਕਾਲਜ ਦੀ ਇੱਕ ਵਿਲੱਖਣ ਦੇਖਾ ਔਰ ਤੁਹਾਡੇ ਸਕੂਲ ਦੀ ਇੱਕ ਵਿਲੱਖਣ ਪਹਿਚਾਨ ਬਣੀ ਹੋਈ ਆ, ਇੱਕ ਵਿਰਾਸਤੀ ਸਕੂਲ ਨੂੰ ਟੈਕਨੋਲੋਜੀ ਦੇ ਨਾਲ ਜੋੜਿਆ ਵਾ ਤੁਸੀਂ। ਤੁਸੀਂ ਵਿਰਾਸਤ ਦੀ ਗੱਲ ਕੀਤੀ, ਟੈਕਨੋਲੋਜੀ ਦੀ ਗੱਲ ਕੀਤੀ ਔਰ ਧਰਮ ਦੀ ਗੱਲ ਕੀਤੀ, ਤੁਹਾਡੇ ਕੋਲ ਹਰ ਧਰਮ ਦੇ ਬੱਚੇ ਆ ਰਹੇ ਆ? ਸਾਡੇ ਕੋਲ ਹਰ ਧਰਮ ਦੇ ਬੱਚੇ ਹੈਗੇ ਨੇ, ਸਾਡੇ ਕੋਲ ਹਿੰਦੂ ਪਰਿਵਾਰ ਤੋਂ ਬੱਚੇ ਵੀ ਹੈਗੇ ਨੇ, ਸਿੱਖ ਪਰਿਵਾਰ ਵੱਲੋਂ ਬੱਚੇ ਸਾਡੇ ਕੋਲ ਆਉਂਦੇ ਨੇ, ਇਸ ਤੋਂ ਇਲਾਵਾ ਸਾਡੇ ਕੋਲ ਮੁਸਲਿਮ ਅਤੇ ਈਸਾਈ ਵਰਗ ਜਿਹੜੇ ਨੇ ਉਹ ਵੀ ਸਾਡੇ ਨਾਲ ਜੁੜੇ ਹੋਏ ਨੇ। ਚਾਹੇ ਸਾਡੇ ਸਕੂਲ ਦਾ ਨਾਮ ਖਾਲਸਾ ਕਾਲਜ ਗਰਲ ਸੀਨੀਅਰ ਸੈਕੰਡਰੀ ਸਕੂਲ ਹੈਗਾ, ਪਰ ਅਸੀਂ ਇੱਕ ਸੈਕੂਲਰ ਸਕੂਲ ਨੂੰ ਵੀ ਰੀਪ੍ਰਜੈਂਟ ਕਰਦੇ ਹਾਂ ਜਿੱਥੇ ਅਸੀਂ ਹਰ ਰਿਲੀਜਨ ਨੂੰ ਜਿਹੜਾ ਹੈਗਾ ਉਹ ਮਾਨ ਸਨਮਾਨ ਦਿੰਦੇ ਹਾਂ ਔਰ ਉਹਦੇ ਰਿਸਪੈਕਟ ਕਰਨੀ ਸਭ ਨੂੰ ਸਿਖਾਉਂਦੇ। ਇਹ ਸੀਗੇ ਸਾਡੇ ਨਾਲ ਖਾਲਸਾ ਸੀਨੀਅਰ ਗਰਲ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਪ੍ਰਨੀਤ ਕੌਰ ਨਾਗਪਾਲ ਜੀ। ਮੈਂ ਇਹਨਾਂ ਨੂੰ ਗੁਜ਼ਾਰਿਸ਼ ਕਰਾਂਗਾ ਕਿ ਆਪਣਾ ਕੈਂਪਸ ਸਾਡੇ ਸਰੋਤਿਆਂ ਨੂੰ ਇੱਕ ਵਾਰੀ ਚੱਲ ਕੇ ਦਿਖਾਉਣ ਤਾਂ ਜੋ ਇਹ ਵਿਰਾਸਤੀ ਸਕੂਲ ਜਿਸ ਦੀ ਵਿਲੱਖਣ ਪਹਿਚਾਣ ਆ, ਅਕੈਡੈਮਿਕ ਪੱਖ ਤੋਂ ਲੈ ਲਈਏ, ਸਪੋਰਟਸ ਤੋਂ ਲੈ ਲਈਏ ਜਾਂ ਕਲਚਰਲ ਐਕਟੀਵਿਟੀ ਤੋਂ ਲੈ ਲਈਏ ਔਰ ਇੱਥੋਂ ਦਾ ਬੜਾ ਪੀਸਫੁੱਲ ਇਨਵਾਇਰਮੈਂਟ ਆ, ਇੱਕ ਵਾਰ ਸਾਡੇ ਸਰੋਤਿਆਂ ਨੂੰ ਮੈਡਮ ਜ਼ਰੂਰ ਵਿਜ਼ਿਟ ਕਰਾਉਣੀ। ਕੈਂਪਸ ਇੰਨਾ ਸੋਹਣਾ ਵਾ ਔਰ ਇਨਫਰਾਸਟ੍ਰਕਚਰ ਸਾਰਾ ਜਿਹੜਾ ਵਾ ਉਹਦੇ ਬਾਰੇ ਸਾਡੇ ਸਰੋਤਿਆਂ ਨੂੰ ਦੱਸਿਓ ਜੀ ਕਿ ਇੰਨਾ ਵਧੀਆ ਮਾਹੌਲ ਜਿਹੜਾ ਵਾ ਉਹ ਵੇਖਣਾ ਚਾਹੁੰਦੇ ਆ। ਇਹ ਸਾਰਾ ਮਾਹੌਲ ਜਿਹੜਾ ਹੈਗਾ ਇਹਦਾ ਮੈਂ ਸਾਰਾ ਕ੍ਰੈਡਿਟ ਕਿ ਆਪਣੀ ਮੈਨੇਜਮੈਂਟ ਨੂੰ ਦਿੰਦੀ ਹਾਂ, ਸਾਡੀ ਖਾਲਸਾ ਕਾਲਜ ਚੈਰੀਟੇਬਲ ਸੁਸਾਇਟੀ। ਅਸੀਂ ਜਦੋਂ ਵੀ ਸਕੂਲ ਦੀ ਡਿਵੈਲਪਮੈਂਟ ਲਈ ਜਾਂ ਸਾਡਾ ਕੋਈ ਵੀ ਐਸਾ ਪ੍ਰੋਜੈਕਟ ਹੁੰਦਾ ਜਿਹੜਾ ਇਨਫਰਾਸਟ੍ਰਕਚਰ ਦੇ ਨਾਲ ਜਾਂ ਅਕੈਡਮਿਕਸ ਦੇ ਨਾਲ ਰਿਲੇਟਡ ਹੁੰਦਾ, ਉਹਦੇ ਵਿੱਚ ਅਸੀਂ ਜਿਹੜਾ ਵੀ ਪ੍ਰਪੋਜ਼ਲ ਬਣਾ ਕੇ ਲੈ ਕੇ ਜਾਂਦੇ ਹਾਂ, ਸਾਡੇ ਆਨਰੇ ਸਕੱਤਰ ਸਾਹਿਬ ਸਰਦਾਰ ਰਜਿੰਦਰ ਮੋਹਨ ਸਿੰਘ ਜੀ ਛੀਨਾ, ਉਹਨਾਂ ਨੇ ਸਾਨੂੰ ਕਦੀ ਵੀ ਇਸ ਚੀਜ਼ ਤੋਂ ਡਿਪਰਾਈਵ ਨਹੀਂ ਰੱਖਿਆ। ਉਹ ਹਮੇਸ਼ਾ ਹੀ ਸਕੂਲ ਦੀ ਗਰੋਥ ਦੇ ਲਈ ਸਾਨੂੰ ਇਨਕਰੇਜ ਵੀ ਜਿੱਥੇ ਕਰਦੇ ਨੇ ਸਾਨੂੰ ਸਪੋਰਟ ਵੀ ਕਰਦੇ ਨੇ। ਸਾਡੇ ਉਹ ਸਾਰਾ ਬਿਲਡਿੰਗ ਦਾ ਜਿਹੜਾ ਕ੍ਰੈਡਿਟ ਹੈ ਇੱਥੋਂ ਦੇ ਇਨਵਾਇਰਮੈਂਟ ਦਾ ਮੈਨੇਜਮੈਂਟ ਨੂੰ ਜਾਂਦਾ ਹੈ ਕਿ ਉਹਨਾਂ ਦੀ ਸੋਚ ਦਾ ਸਦਕਾ, ਕਿਉਂਕਿ ਅਸੀਂ ਉਹਨਾਂ ਤੋਂ ਬਿਨਾਂ ਕੁਛ ਵੀ ਨਹੀਂ ਕਰ ਸਕਦੇ ਹਾਂ। ਉਹ ਸਾਨੂੰ ਹਰ ਪੜਾਅ 'ਤੇ ਸਪੋਰਟ ਕਰਦੇ ਨੇ ਔਰ ਜੋ ਅਸੀਂ ਵਿਜੂਅਲਾਈਜ਼ ਕਰਦੇ ਹਾਂ ਉਹਦਾ ਸਾਨੂੰ ਇੰਪਰੋਵਾਈਜ਼ ਅਤੇ ਇੰਪਰੂਵਡ ਜਿਹੜਾ ਵਰਜ਼ਨ ਹੈ ਉਹਦੇ ਲਈ ਸਾਨੂੰ ਇਨਕਰੇਜ ਵੀ ਕਰਦੇ ਨੇ ਅਤੇ ਸਾਨੂੰ ਸਾਰੀਆਂ ਸਹੂਲਤਾਂ ਵੀ ਉਹ ਪ੍ਰੋਵਾਈਡ ਕਰਵਾਉਂਦੇ। ਇਹ ਬੜੀ ਸੁਚੱਜੀ ਸੋਚ ਅਗਵਾਈ ਕਰ ਰਹੀ ਆ ਕਿ ਜੇ ਬੱਚਿਆਂ ਨੂੰ ਸਾਫ਼ ਸੁਥਰਾ ਮਾਹੌਲ ਮਿਲੂਗਾ ਫਿਰ ਹੀ ਉਹ ਬੈਠ ਕੇ ਜਿਹੜਾ ਵਾ ਬੱਚੇ ਪੜ੍ਹਨਗੇ। ਤੁਹਾਡੇ ਕੋਲ ਕਿੰਨੇ ਬਲੋਕ ਨੇ ਇਸ ਤੁਹਾਡੇ ਕੈਂਪਸ ਦੇ ਵਿੱਚ? ਸਾਡੇ ਕੋਲ 3 ਬਲੋਕ ਨੇ, ਅਸੀਂ ਉਹਨੂੰ ਬਲੋਕ ABC ਦੇ ਵਿੱਚ ਵੰਡਿਆ ਹੋਇਆ। ਏ ਬਲੋਕ ਜਿਹੜਾ ਸਾਡਾ ਹੈਗਾ ਉਹ ਸੀਨੀਅਰ ਐਂਡ ਸੀਨੀਅਰ ਸੈਕੰਡਰੀ ਦੋਨੋਂ ਕਲਾਸਿਸ ਨੂੰ ਕੇਟਰ ਕਰਦਾ, ਜਿਹੜਾ ਕਿ ਬਲੋਕ ਬੀ ਜਿਹੜਾ ਹੈਗਾ ਉਹ ਮਿਡਲ ਸੈਕਸ਼ਨ ਨੂੰ ਕੇਟਰ ਕਰਦਾ ਔਰ ਬਲੋਕ ਸੀ ਜਿਹੜਾ ਹੈਗਾ ਉਹ ਸਾਡੀ ਪ੍ਰਾਇਮਰੀ ਜਿਹੜੀ ਹੈਗੀ ਹੈ ਉਹਨੂੰ ਕੇਟਰ ਕਰਦਾ। ਇਹਦੀ ਵੱਖ ਵੱਖ ਡਿਵੀਜ਼ਨ ਜਿਹੜੀ ਤੁਸੀਂ ਕੀਤੀ ਆ ਉਹ
ਪੁਰਾਣੀ ਬਿਲਡਿੰਗ ਨੂੰ ਵੀ ਨਾਲ ਲਿਆ ਵਾ ਕਿ ਜਾਂ ਸਾਰਾ ਹੀ ਨਹੀਂ ਇਹ ਜਿਹੜਾ ਇਹ ਬਲੋਕ ਹੈਗਾ ਇਹ ਸਾਰਾ ਹੀ ਨਵਾਂ ਬਣਿਆ ਹੈਗਾ ਔਰ ਨਵਾਂ ਬਣ ਕੇ ਨਵੀਂ ਇਹਦੇ ਵਿੱਚ ਟੈਕਨੋਲੋਜੀ ਦੇ ਨਾਲ ਜੋ ਸਾਡੇ ਸਕੂਲ ਦੀ ਰਿਕੁਆਇਰਮੈਂਟ ਹੈਗੀ ਆ ਉਹਦੇ ਆਧਾਰ 'ਤੇ ਬਣਾਇਆ ਇਹ ਸਾਡਾ ਹਾਂਜੀ ਇਹ ਸਾਡੀ ਕੈਮਿਸਟਰੀ ਲੈਬ ਹੈਗੀ ਹੈ ਇਹ ਸਾਡੀ ਜਿਹੜੀ ਇਹ ਲੈਬ ਜਿਹੜੀਆਂ ਹੈਗੀਆਂ ਪਲੱਸ ਵਨ ਟੂ ਹਾਇਰ ਸੈਕੰਡਰੀ ਕਲਾਸਿਸ ਲਈ ਅਸੀਂ ਬਣਾਈ ਹੈ ਸਾਡੀਆਂ ਹਾਈ ਸਕੂਲ ਲੈਬ ਸੈਪਰੇਟ ਨੇ ਔਰ ਪਲੱਸ ਵਨ ਟੂ ਦੀਆਂ ਲੈਬ ਜਿਹੜੀਆਂ ਨੇ ਉਹ ਸੈਪਰੇਟ ਤੁਸੀਂ ਬੱਚਿਆਂ ਦੇ ਸਿਲੇਬਸ ਦੇ ਨਾਲ ਉਹਨਾਂ ਦੀ ਜੋ ਉਹਨਾਂ ਨੂੰ ਲੋੜ ਆ ਉਹਦੇ ਅਨੁਸਾਰ ਹੀ ਇਹਨਾਂ ਦੇ ਬੱਚੇ ਕਿਸ ਤਰ੍ਹਾਂ ਹਾਂਜੀ ਬਿਲਕੁਲ ਅਤੇ ਇੱਕ ਮੈਮ ਮੈਨੂੰ ਦੱਸਿਓ ਕਿ ਤੁਹਾਡੇ ਕੋਲ ਜਿਹੜੇ ਪਲੱਸ ਟੂ ਵਨ ਪਲੱਸ ਵਨ ਅਤੇ ਪਲੱਸ ਟੂ ਦੇ ਕਿੰਨੇ ਵਿਦਿਆਰਥੀ ਨੇ ਜਿਹੜੇ 284 ਸਾਡੇ ਕੋਲ ਪਲੱਸ ਟੂ ਦੇ ਨੇ ਐਂਡ 290 ਦੇ ਕਰੀਬ ਸਾਡੇ ਕੋਲ ਪਲੱਸ ਵਨ ਦੇ ਵਿੱਚ ਹੈਗੇ ਨੇ ਵਿਦਿਆਰਥੀ ਅਸੀਂ ਇਸੇ ਲਈ ਹਾਈ ਸਕੂਲ ਲੈਬ ਅਤੇ ਸੀਨੀਅਰ ਸੈਕੰਡਰੀ ਲੈਬਸ ਨੂੰ ਸੈਪਰੇਟ ਕੀਤਾ ਹੋਇਆ ਤਾਂ ਕਿ ਕਲਾਸਿਸ ਦਾ ਕੋਈ ਕਲੈਸ਼ ਨਾ ਹੋਵੇ ਅੱਜ ਦੇ ਯੁੱਗ ਦੇ ਵਿੱਚ ਜਿੱਥੇ ਨੌਲੇਜ ਬਹੁਤ ਇੰਪੋਰਟੈਂਟ ਉੱਥੇ ਪ੍ਰੈਕਟੀਕਲ ਸਕਿੱਲ ਬਹੁਤ ਇੱਥੋਂ ਦੇ ਬੜੇ ਬੱਚੇ ਵਿਦੇਸ਼ਾਂ 'ਚ ਵੀ ਜਾ ਰਹੇ ਹਨ ਉਹ ਕਿਤੇ ਜਾ ਰਹੇ ਹੋ ਫਿਰ ਉਹਨਾਂ ਨੂੰ ਤਲੀਮ ਦੇ ਨਾਲ ਨਾਲ ਹੱਥਾਂ ਦਾ ਹੁਨਰ ਵੀ ਖੁੱਲ੍ਹਾ ਹੋਊਗਾ ਇਸ ਲੈਬ ਬਾਰੇ ਮੈਂ ਦੱਸੋ ਜੀ ਇਹ ਸਾਡੀ ਫਿਜ਼ਿਕਸ ਲੈਬ ਹੈਗੀ ਹੈ ਜੀ ਕਿ ਬਿਲਕੁਲ ਸਾਰੇ ਇਕੁਇਪਮੈਂਟ ਸਾਡੇ ਇਹਦੇ ਵਿੱਚ ਵਰਕਿੰਗ ਹੈਗੇ ਨੇ ਬੱਚੇ ਇੱਥੇ ਆ ਕੇ ਪ੍ਰੈਕਟਿਸ ਕਰਦੇ ਨੇ ਜਿਹੜੇ ਇਹਨਾਂ ਲੈਬਸ ਦੀ ਜ਼ਿੰਮੇਵਾਰੀ ਜਿਨ੍ਹਾਂ ਨੂੰ ਦਿੱਤੀ ਆ ਉਹਨਾਂ ਦਾ ਉਹਨਾਂ ਦੇ ਤਜਰਬੇ ਦੇ ਵਿੱਚੋਂ ਵਿਦਿਆਰਥੀਆਂ ਨੂੰ ਗਿਆਨ ਨਿਕਲ ਰਿਹਾ ਜੀ ਹਾਂਜੀ ਬਿਲਕੁਲ ਟੀਚਰਸ ਬਹੁਤ ਹਾਰਡ ਵਰਕਿੰਗ ਨੇ ਸਟਾਫ ਸਾਡਾ ਜਿਹੜਾ ਹੈਗਾ ਜਿੱਥੇ ਥਰੈਟੀਕਲ ਪੋਰਸ਼ਨ 'ਤੇ ਬਹੁਤ ਮਿਹਨਤ ਕਰਦੇ ਨੇ ਉੱਥੇ ਪ੍ਰੈਕਟੀਕਲ ਪੋਰਸ਼ਨ 'ਤੇ ਵੀ ਬਹੁਤ ਮਿਹਨਤ ਕਰਦੇ ਨੇ ਔਰ ਟੀਚਰਸ ਜਿਹੜੇ ਨੇ ਬੱਚਿਆਂ ਨੂੰ ਟ੍ਰੇਨ ਕਰਦੇ ਨੇ ਜਿਹਦੇ ਨਾਲ ਬੱਚੇ ਜਿਹੜੇ ਬਹੁਤ ਚੀਜ਼ਾਂ ਸਿੱਖਦੇ ਨੇ ਪ੍ਰੈਕਟੀਕਲੀ ਇੰਸਟਰੂਮੈਂਟਸ ਨਾਲ ਕਿਵੇਂ ਡੀਲ ਕਰਨਾ ਹੈਗਾ ਉਹਨੂੰ ਕਿਵੇਂ ਕਰਨਾ ਹੈਗਾ ਰੀਡਿੰਗਸ ਕਿਵੇਂ ਲੈਣੀਆਂ ਹੈਗੀਆਂ ਨੇ ਉਹ ਟੋਟਲੀ ਉਹਦੇ ਨਾਲ ਕਰਦੇ ਇਹ ਮੈਮ ਕਿਹੜੀ ਲੈਬ ਆ ਇਹ ਸਾਡੀ ਕੰਪਿਊਟਰ ਲੈਬ ਹੈ ਜੀ ਇਹਦੇ ਵਿੱਚ ਸਾਡੇ ਕੋਲ ਤੁਸੀਂ ਦੇਖ ਹੀ ਰਹੇ ਹੋ ਸਾਰੇ ਕੰਪਿਊਟਰਸ ਵਰਕਿੰਗ ਨੇ ਔਰ ਬਹੁਤ ਹੀ ਵੈਲ ਔਰਗਨਾਈਜ਼ ਲੈਬ ਹੈਗੀ ਹੈ ਸਾਡੀ ਇੱਥੇ ਬੱਚੇ ਆ ਕੇ ਜਿੰਨੀ ਵੀ ਕੰਪਿਊਟਰ ਦੀਆਂ ਸਕਿੱਲਸ ਨੇ ਉਹਨਾਂ ਨੂੰ ਅਸੀਂ ਉਹਨਾਂ ਦੀ ਸਕਿੱਲਸ ਨੂੰ ਡਿਵੈਲਪ ਕਰਦੇ ਹਾਂ ਈਵਨ ਅਸੀਂ ਪ੍ਰਾਇਮਰੀ ਦੇ ਬੱਚਿਆਂ ਨੂੰ ਵੀ ਲਿਆ ਕੇ ਇੱਥੇ ਜ਼ਰੂਰ ਇੰਟਰੋਡਿਊਸ ਕਰਾਉਂਦੇ ਹਾਂ ਕੰਪਿਊਟਰਸ ਦੇ ਨਾਲ ਸੋ ਉਸ ਤੋਂ ਇਲਾਵਾ ਸਾਡੇ ਕੋਲ ਲਾਇਬ੍ਰੇਰੀ ਹੈਗੀ ਹੈ ਵਿਚ ਇਜ਼ ਵੈਰੀ ਇੰਪੋਰਟੈਂਟ ਪਾਰਟ ਆਫ ਦ ਸਕੂਲ ਲਾਇਬ੍ਰੇਰੀ ਦਾ ਹੋਣਾ ਮਤਲਬ ਇੱਕ ਨੌਲੇਜ ਘਰ ਭਾਵੇਂ ਟੀਚਰਸ ਜਿਹੜੇ ਨੇ ਉਹ ਨੌਲੇਜ ਇੰਪਾਰਟ ਕਰਦੇ ਆ ਸਟੂਡੈਂਟਸ ਵੀ ਸਿੱਖਦੇ ਆ ਬਟ ਜਿਹੜੀ ਸੈਲਫ ਸਟੱਡੀ ਹੈ ਜਾਂ ਰੀਡਿੰਗ ਮਟੀਰੀਅਲ ਦੇ ਨਾਲ ਜੁੜਨਾ ਬੁੱਕਸ ਦੇ ਨਾਲ ਜੁੜਨਾ ਜਿੱਦਾਂ ਕਿਹਾ ਜਾਂਦਾ ਬੁੱਕਸ ਆਰ ਦਾ ਬੈਸਟ ਫਰੈਂਡਸ ਉਹਨਾਂ ਦੀ ਇੱਕ ਰੀਡਿੰਗ ਹੈਬਿਟ ਨੂੰ ਡਿਵੈਲਪ ਕਰਨਾ ਉਹਦੇ ਲਈ ਅਸੀਂ ਇੱਕ ਲਾਇਬ੍ਰੇਰੀ ਜਿਹੜੀ ਹੈਗੀ ਹੈ ਉਹਨੂੰ ਸਕੂਲ ਵਿੱਚ ਸਥਾਪਿਆ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਆਪਣੀ ਲਾਇਬ੍ਰੇਰੀ ਕਿਹਾ ਜਾਂਦਾ ਕਿ ਜਿਹੜੀਆਂ ਕਿਤਾਬਾਂ ਇੱਕ ਗਿਆਨ ਦਾ ਸੋਮਾ ਹੁੰਦੀਆਂ ਵਾ ਵਿਦਿਆਰਥੀ ਜਿੱਥੇ ਆਪਣੇ ਅਧਿਆਪਕ ਤੋਂ ਸਿੱਖਦੇ ਆ ਉੱਥੇ ਨਾਲ ਦੀ ਨਾਲ ਉਹ ਇੱਕ ਚੰਗੀਆਂ ਕਿਤਾਬਾਂ ਤੋਂ ਵੀ ਬਹੁਤ ਗਿਆਨ ਲੈਂਦੇ ਆ ਅਤੇ ਬੱਚਿਆਂ ਦੇ ਸਿਲੇਬਸ ਦੇ ਪਾਰਟ ਜੋ ਕਿਤਾਬਾਂ ਨੇ ਉਹੀ ਉੱਥੇ ਨੇ ਕਿ ਜਾਂ ਤੁਸੀਂ ਬੱਚਿਆਂ ਦੇ ਹੋਰ ਗਿਆਨ ਦੇ ਵਾਧੇ 'ਚ ਕਰਨ ਲਈ ਹੋਰ ਵੱਖ ਵੱਖ ਤਰ੍ਹਾਂ ਦੀਆਂ ਬੁੱਕਸ ਵੀ ਉੱਥੇ ਰੱਖੀਆਂ ਨੇ ਐਕੇਡੈਮਿਕਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਕਿਤਾਬਾਂ ਲਿਟਰੇਚਰ ਦੀਆਂ ਇਨਸਾਈਕਲੋਪੀਡੀਆਸ ਐਟਲਸ ਔਰ ਉਸ ਤੋਂ ਇਲਾਵਾ ਛੋਟੇ ਛੋਟੇ ਨੋਵਲਸ ਪ੍ਰਾਇਮਰੀ ਸੈਕਸ਼ਨ ਦੀ ਕੌਮਿਕ ਬੁੱਕਸ ਸਟੋਰੀ ਬੁੱਕਸ ਹਰ ਪੱਖ ਨਾਲ ਰਿਲੇਟਿਡ ਜਿਹੜੀ ਬੁੱਕ ਹੈਗੀ ਹੈ ਲਾਇਬ੍ਰੇਰੀ ਵਿੱਚ ਅਵੇਲੇਬਲ ਹੈਗੀ ਹੈ ਔਰ ਬਹੁਤ ਹੀ ਸੋਹਣਾ ਪ੍ਰਬੰਧ ਹੈਗਾ ਬੈਠ ਕੇ ਪੜ੍ਹਨ ਦਾ ਬਿਲਕੁਲ ਸਾਇਲੈਂਸ ਹੁੰਦੀ ਹੈ ਔਰ ਤੁਸੀਂ ਖੁਦ ਵੀ ਦੇਖੋਗੇ ਕਿ ਅਸੀਂ ਉਹਨਾਂ ਇੱਦਾਂ ਇਨਵਾਇਰਮੈਂਟ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਜਿੱਥੇ ਬੱਚੇ ਨੂੰ ਜਾ ਕੇ ਖੁਦ ਇਹ ਪ੍ਰੇਰਨਾ ਮਿਲੇ ਕਿ ਬੱਚਾ ਬੁੱਕ ਲੈ ਕੇ ਪੜ੍ਹੇ ਔਰ ਇਹ ਸਭ ਤੋਂ ਵੱਡੀ ਆਦਤ ਜਿਹੜੀ ਆ ਬੈਠ ਕੇ ਪੜ੍ਹਨ ਦੀ ਜਦੋਂ ਤੁਸੀਂ ਬੱਚੇ ਦੇ ਵਿੱਚ ਡਿਵੈਲਪ ਕਰ ਦਿੰਦੇ ਹੋ ਫਿਰ ਉਹਦਾ ਧਿਆਨ ਜਿੱਦਾਂ ਅਜੋਕੇ ਸਮੇਂ ਦੇ ਵਿੱਚ ਬੱਚੇ ਕੁਛ ਇੰਟਰਨੈਟ ਨੂੰ ਵਧੀਆ ਤਰੀਕੇ ਨਾਲ ਯੂਜ਼ ਕਰ ਰਿਹਾ ਕੁਛ ਇਹਦਾ ਮਿਸਯੂਜ਼ ਵੀ ਕਰ ਰਿਹਾ ਹਾਂਜੀ ਜਦੋਂ ਕਿਤਾਬਾਂ ਨਾਲ ਜੁੜ ਜਾਂਦੇ ਆ ਤਾਂ ਇਹਨਾਂ ਦਾ ਸਮਾਂ ਜਿਹੜਾ ਉਹ ਸਿਖਾਰਥੇ ਲੱਗ ਜਾਂਦਾ ਕੰਸਟਰਕਟਿਵ ਸੋਚ ਡਿਵੈਲਪ ਹੁੰਦੀ ਹੈ ਜਦੋਂ ਵੀ ਬੱਚੇ ਰੀਡਿੰਗ ਦੇ ਵਿੱਚ ਜਾਂਦੇ ਨੇ ਇੱਕ ਕੰਸਟਰਕਟਿਵ ਸੋਚ ਦੇ ਨਾਲ ਇੱਕ ਕਰੈਕਟਰ ਬਿਲਡਿੰਗ ਹੁੰਦੀ ਹੈ ਉਹਦੀ ਪਰਸਨੈਲਿਟੀ ਡਿਵੈਲਪ ਹੁੰਦੀ ਹੈ ਕਿਉਂਕਿ ਕੁਛ ਵੀ ਕਹਿਣਾ ਉਹਦੇ ਲਈ ਸ਼ਬਦ ਚਾਹੀਦੇ ਨੇ ਔਰ ਸ਼ਬਦਾਂ ਦਾ ਜਿਹੜਾ ਖਜ਼ਾਨਾ ਸਾਨੂੰ ਲਾਇਬ੍ਰੇਰੀ 'ਚੋਂ ਆਪਣੀ ਵੋਕੈਬਲਰੀ ਨੂੰ ਇਨਹਾਂਸ ਕਰਨਾ ਆਪਣੀ ਵੋਕੈਬਲਰੀ ਨੂੰ ਵਧਾਉਣਾ ਲਿਖਣ ਦੀ ਸ਼ੈਲੀ ਪੜ੍ਹਨ ਦੀ ਸ਼ੈਲੀ ਇਸੇ ਤਰ੍ਹਾਂ ਹੀ ਡਿਵੈਲਪ ਹੁੰਦੀ ਹੈ ਇੱਕ ਵਾਰੀ ਸਾਡੇ ਸਰੋਤਿਆਂ ਨੂੰ ਲਾਇਬ੍ਰੇਰੀ ਦਿਖਾਓਗੇ ਹਾਂਜੀ ਜ਼ਰੂਰ ਇਹ ਲਾਇਬ੍ਰੇਰੀ ਦਾ ਮਾਹੌਲ ਬੜਾ ਹੀ ਪੀਸ ਅਤੇ ਸ਼ਾਂਤ ਵਾਲਾ ਮਾਹੌਲ ਆ ਔਰ ਤੁਸੀਂ ਬੱਚਿਆਂ ਦੀਆਂ ਪਿਕਸ ਦੇ ਕੇ ਦੀਵਾਰਾਂ ਦੇ ਨਾਲ ਉਹਨਾਂ ਨੂੰ ਮੋਟੀਵੇਟ ਕਰ ਲਈਏ ਸਾਰੀ ਕ੍ਰੀਏਟੀਵਿਟੀ ਤੁਹਾਡੇ ਸਟੂਡੈਂਟਸ ਦੀ ਅਤੇ ਸਟਾਫ ਦੀ ਹੈ ਹਾਂਜੀ ਸਾਰੀ ਕ੍ਰੀਏਟੀਵਿਟੀ ਸਟੂਡੈਂਟਸ ਅਤੇ ਸਟਾਫ ਦੀ ਹੈ ਸਾਡੇ ਲਾਇਬ੍ਰੇਰੀ ਮੈਡਮ ਹੈਗੇ ਨੇ ਜਿਹੜੇ ਇਸ ਚੀਜ਼ ਨੂੰ ਡਿਵੈਲਪ ਵੀ ਕਰਦੇ ਨੇ ਮੇਨਟੇਨ ਵੀ ਕਰਦੇ ਨੇ
होम साइंस दी लैब गर्ल्स दे विच कुकिंग दी स्किल होनी बहुत जरूरी है ना, इट्स वेरी इंपॉर्टेंट कि 10th क्लास तक साडा होम साइंस सब्जेक्ट रहा है जिन्हों असी सोच रहे इन फ्यूचर प्लस वन टू च भी लै जाइए। तो यह साडे मैम हैगे ने जिहड़े होम साइंस सिखाते हैं और ये सारी प्रैक्टिकल नॉलेज करते हैं। तो इंट्रोड्यूस हुई सी और पहला टीचर भी सानू मैनेजमेंट कमेटी वालों ही मिलिया सीगा, चाहे साडा स्कूल ग्रांट इन एड हैगा पर वो साडी पोस्ट जिहड़ी मैनेजमेंट वालों सीगी। साडी मैनेजमेंट हमेशा ही खेलां नू बहुत उत्साहित करते हैं और सपोर्ट भी करते हैं। साडे कोल वख-वख गेम्स दे विच नैशनल लैवल स्टेट लैवल दे प्लेयर्स ने, पर मैं एक गल इत्थे जरूर कहना चाहवांगी, साडे ऑनरी सकत्तर साहब सरदार रजिंदर मोहन सिंह जी छीना जी सोच दे सदका साडे स्कूल 2017 दे विच एक हॉकी विंग जिहड़ा वो आया गया। हॉकी विंग दे विच बच्चों अंडर 14 अंडर 17 अंडर 19 दी तीन टीम्स बनाई गई जिहदे विच साडे कोल 54 स्टूडेंट्स हैगे ने और उन्हां बच्चों नू प्रिपेयर किया जाता और वो बच्चों चों कुछ दी जिहड़ी सिलेक्शन हैगी है इंडियन हॉकी टीम दे विच होई हुई है और सर उस चीज़ नू बहुत मोटिवेटेड रखते ने। उस तो बाद पांच बच्चे साडे कोल ऐसे हैगे ने जिहड़े कि खेलो इंडिया प्रोजेक्ट दे अंडर साडे कोल आंदे ने, ये भी सेंटर दा प्रोजेक्ट है बट ये सारा ही विजन मैनेजमेंट दा है और सारा क्रेडिट जिहड़ा हैगा साडे ऑनरी सकत्तर साहब नू जांदा है। उन्हां दे विजन उन्हां दी सपोर्ट उन्हां दी मोटिवेशन दा सदका ही अज स्कूल जिहड़ा 1996 दे विच सिर्फ स्पोर्ट्स इंट्रोड्यूस हो रही है वो अज 2020 दे विच खेलो इंडिया तक पहुँच गया, ये उन्हां दा ही मेहनत दा सदका हैगा। ये सीगे साडे नाल प्रिंसीपल मैडम पनीत कौर नागपाल जी जिन्हां ने अपनी सुचज्जी अगवाई जो कर रहे ने इस स्कूल दी उहदे एक स्टार्टिंग दौर तो लैके अज तक दा जो सफ़र सीगा वह दस्या, बच्चों की इतों की जो उन्होंने जिथे जिथे भी मल्ला मारियां जा जिन्नी इतों की स्ट्रेंथ आ एक कड़ी दर कड़ी काफिला बन के स्कूल अगे जा रहा है। मैं बहुत बहुत मैम थोड़ा धन्यवाद करदा कि तुसी साडे स्रोतियां तक इन्ने वधिया स्कूल नू पहुँचाया, इतों का इंफ्रास्ट्रक्चर जिहड़ा वा उन्होंने वेख्या, बहुत बहुत